Hello, good morning, students. Today we will do the fifth chapter of your politics or political book, which is the Women Change the World. How do women change the world? ਔਰਤਾਂ ਕਿੱਦਾਂ ਆਪਣੇ ਸੰਸਾਰ ਨੂੰ ਚੇਂਜ ਕਰਦੀਆਂ ਨੇ, ਠੀਕ ਹੈ। ਆਪਾਂ ਉਹਦੇ ਬਾਰੇ ਸਟੱਡੀ ਕਰਾਂਗੇ ਇਸ ਚੈਪਟਰ ਦੇ ਵਿੱਚ। ਸੋ ਲੈਟਸ ਬਿਗਿਨ. In the previous chapter, we saw how women's work in the home is not recognized as work. We also read how doing household work and taking care of family members is a full-time job and there are no specific hours at which it begins or ends. ਦੇਖੋ, ਆਪਾਂ ਪਿਛਲੇ ਚੈਪਟਰਸ ਦੇ ਵਿੱਚ ਸਟੱਡੀ ਕੀਤਾ ਸੀ ਕਿ ਕਿੱਦਾਂ ਔਰਤਾਂ ਦੇ ਕੰਮ ਨੂੰ ਆਪਾਂ ਵਰਕ ਹੀ ਰੈਕਗਨਾਈਜ਼ ਨਹੀਂ ਕਰਦੇ, ਆਪਾਂ ਉਹਨਾਂ ਨੂੰ ਐਜ਼ ਅ ਵਰਕਰ ਨਹੀਂ ਪਛਾਣਦੇ, ਠੀਕ ਹੈ। ਉਹਨਾਂ ਦਾ ਜਿਹੜਾ ਕੰਮ ਹੈ ਉਹ ਹਾਊਸ ਹੋਲਡ ਵਰਕ ਹੈ ਅਤੇ ਆਪਣੀ ਫੈਮਿਲੀ ਦੀ ਕੇਅਰ ਕਰਨਾ ਇੱਦਾਂ ਦਾ ਕੰਮ ਹੈ ਕਿ ਉਹਨੂੰ ਆਪਾਂ ਪਾਰਟ ਟਾਈਮ ਨਹੀਂ ਕੰਸੀਡਰ ਕਰ ਸਕਦੇ, ਆਪਾਂ ਉਹ ਫੁੱਲ ਟਾਈਮ ਜੋਬ ਹੈ। ਨਾ ਹੀ ਤਾਂ ਉਹਦਾ ਕੋਈ ਸਟਾਰਟਿੰਗ ਟਾਈਮ ਹੈ ਅਤੇ ਨਾ ਹੀ ਉਹਦਾ ਕੋਈ ਐਂਡਿੰਗ ਟਾਈਮ ਹੈ, ਠੀਕ ਹੈ। In this chapter, we will look at work outside the home and understand how some occupations are seen to be more suitable for men than for women. We will also learn about how women struggle for equality. ਇਸ ਚੈਪਟਰ ਦੇ ਵਿੱਚ ਆਪਾਂ ਪੜ੍ਹਾਂਗੇ ਕਿ ਕਿੱਦਾਂ ਘਰ ਤੋਂ ਬਾਹਰ ਦੇ ਕੰਮਾਂ ਨੂੰ ਆਦਮੀਆਂ ਲਈ ਜ਼ਿਆਦਾ ਸੂਟੇਬਲ ਮੰਨਿਆ ਜਾਂਦਾ ਔਰਤਾਂ ਦੇ ਨਾਲੋਂ, ਠੀਕ ਹੈ। ਅਤੇ ਨਾਲੇ ਆਪਾਂ ਪੜ੍ਹਾਂਗੇ ਕਿ ਔਰਤਾਂ ਕਿੱਦਾਂ ਸਟਰਗਲ ਕਰਦੀਆਂ ਨੇ ਆਪਣੇ ਆਪ ਨੂੰ ਇਕੁਐਲਿਟੀ ਮਤਲਬ ਇਕੁਅਲੀ ਟਰੀਟ ਕਰਾਉਣ ਦੇ ਲਈ, ਠੀਕ ਹੈ। Getting an education was and still is one way in which new opportunities were created for women. ਅੱਜ ਇੱਕ ਤਰੀਕਾ ਇਹ ਵੀ ਹੈ ਨਾ ਕਿ ਆਪਾਂ ਜੇ ਐਜੂਕੇਸ਼ਨ ਪ੍ਰੋਵਾਈਡ ਕਰਦੇ ਹਾਂ ਤਾਂ ਔਰਤਾਂ ਆਪਣੇ ਹੱਕਾਂ ਤੋਂ ਜਾਣੂ ਹੁੰਦੀਆਂ ਨੇ ਅਤੇ ਉਹਨਾਂ ਨੂੰ ਓਪੋਰਚੁਨਿਟੀਆਂ ਮਿਲਦੀਆਂ ਨੇ ਕਿ ਉਹ ਆਪਣਾ ਕੰਮ ਵੀ ਕਰ ਸਕਣ, ਠੀਕ ਹੈ। ਆਪਣਾ ਹਾਊਸ ਹੋਲਡ ਵਰਕ ਤੋਂ ਇਲਾਵਾ ਵੀ ਕੋਈ ਕੰਮ ਕਰ ਸਕਣ। ਦਿਸ ਚੈਪਟਰ ਵਿਲ ਆਲਸੋ ਬਰੀਫਲੀ ਟਰੇਸ ਦਾ ਡਿਫਰੈਂਟ ਟਾਈਪਸ ਆਫ ਐਫਰਟਸ ਮੇਡ ਬਾਈ ਵੂਮੈਨਸ ਮੂਵਮੈਂਟ ਟੂ ਚੈਲੰਜ ਡਿਸਕ੍ਰਿਮੀਨੇਸ਼ਨ ਇਨ ਮੋਰ ਰੀਸੈਂਟ ਈਅਰਸ। ਇਸ ਚੈਪਟਰ ਦੇ ਵਿੱਚ ਆਪਾਂ ਇੱਦਾਂ ਦੇ ਐਫਰਟਸ ਪੜ੍ਹਾਂਗੇ ਹੈ ਨਾ ਜਿਨ੍ਹਾਂ ਦੇ ਵਿੱਚ ਔਰਤਾਂ ਦੀ ਮੂਵਮੈਂਟ ਚੱਲਦੀ ਹੈ, ਠੀਕ ਹੈ, ਕਿ ਉਹਨਾਂ ਨੂੰ ਡਿਸਕ੍ਰਿਮੀਨੇਸ਼ਨ ਫੇਸ ਹੁੰਦਾ, ਡਿਸਕ੍ਰਿਮੀਨੇਸ਼ਨ ਲੋਕ ਕਰਦੇ ਨੇ, ਠੀਕ ਹੈ, ਲੋਕ ਉਹਨਾਂ ਨਾਲ। ਸੋ ਉਹ ਚੀਜ਼ ਤੋਂ ਦੂਰ ਹੋਣ ਲਈ ਉਹ ਚੀਜ਼ ਨੂੰ ਚੈਲੰਜ ਕਰਦੀਆਂ ਨੇ ਜਿਹੜੀਆਂ ਵੂਮੈਨਸ ਦੀ ਮੂਵਮੈਂਟਸ ਨੇ, ਲੋਕਾਂ ਦੇ ਜਿਹੜੇ ਔਰਤਾਂ ਦੀਆਂ ਜਿਹੜੀਆਂ ਮੂਵਮੈਂਟਸ ਚਲਾਈਆਂ ਗਈਆਂ ਨੇ ਉਹ ਇਹਦੇ ਵਿੱਚ ਆਪਾਂ ਸਟੱਡੀ ਕਰਾਂਗੇ, ਠੀਕ ਹੈ, ਇਸ ਚੈਪਟਰ ਦੇ ਵਿੱਚ। ਸੋ ਲੈਟਸ ਬਿਗਿਨ। ਆ ਪੜ੍ਹੀਏ ਪਹਿਲਾਂ ਤਾਂ ਆਪਾਂ ਇਸ ਪਿਕਚਰ ਦੇ ਵਿੱਚ ਦਿੱਤਾ ਕੀ ਹੋਇਆ ਹੈਗਾ। 83.6% ਆਫ ਵਰਕਿੰਗ ਵੂਮਨ ਇਨ ਇੰਡੀਆ ਆਰ ਐਂਗੇਜਡ ਇਨ ਐਗਰੀਕਲਚਰ ਵਰਕ। ਹੁਣ ਜਿਹੜੀਆਂ ਔਰਤਾਂ ਭਾਰਤ ਦੇ ਵਿੱਚ ਕੰਮ ਕਰਦੀਆਂ ਨੇ ਆਪਣੇ ਇੰਡੀਆ ਦੇ ਵਿੱਚ, ਉਹਨਾਂ ਦੇ ਵਿੱਚੋਂ 83.6% ਯਾਨੀ ਕਿ ਅਪਰੋਕਸੀਮੇਟਲੀ 84% ਆਰ ਡੂਇੰਗ ਐਗਰੀਕਲਚਰਲ ਵਰਕ, ਖੇਤੀ ਦਾ ਕੰਮ ਵੀ ਕਰਦੀਆਂ ਨੇ। ਦੇਅਰ ਵਰਕ ਇਨਕਲੂਡਸ ਪਲਾਂਟਿੰਗ, ਵੀਡਿੰਗ, ਹਾਰਵੈਸਟਿੰਗ ਐਂਡ ਥ੍ਰੈਸ਼ਿੰਗ। ਉਹਨਾਂ ਦਾ ਕੰਮ ਕੀ ਕਰਦਾ ਹੈਗਾ, ਪੌਦਾ ਲਗਾਉਣਾ, ਠੀਕ ਹੈ, ਫਿਰ ਉਹਨੂੰ ਮਤਲਬ ਪਾਣੀ ਦੇਣਾ, ਉਹਨੂੰ ਕੱਟਣਾ ਅਤੇ ਮਤਲਬ ਸਾਰਾ ਕੁਛ ਹੈ ਨਾ ਜੋ ਵੀ ਆਪਾਂ ਫਸਲ ਦੇ ਐਗਰੀਕਲਚਰ ਦੇ ਵਿੱਚ ਕਰਦੇ ਹਾਂ ਸਾਰਾ ਕੁਛ ਉਹ ਕਰਦੀਆਂ ਨੇ। ਯੈਟ ਵੈਨ ਵੀ ਥਿੰਕ ਆਫ ਅ ਫਾਰਮਰ ਵੀ ਓਨਲੀ ਥਿੰਕ ਆਫ ਅ ਮੈਨ। ਪਰ ਫਿਰ ਵੀ ਜਦੋਂ ਆਪਾਂ ਖੇਤੀ ਬਾਰੇ ਗੱਲ ਕਰਦੇ ਹਾਂ ਤਾਂ ਆਪਣੇ ਮਨ ਦੇ ਵਿੱਚ ਸਿਰਫ ਆਦਮੀ ਹੀ ਆਉਂਦਾ ਹੈ, ਆਪਣੇ ਮਨ ਦੇ ਵਿੱਚ ਇਹ ਕਦੇ ਨਹੀਂ ਆਉਂਦਾ ਕਿ ਔਰਤਾਂ ਵੀ ਖੇਤੀ ਕਰ ਸਕਦੀਆਂ ਨੇ ਜਾਂ ਕਰਦੀਆਂ ਨੇ, ਠੀਕ ਹੈ। ਫਿਊਅਰ ਅਪੋਰਚੁਨਿਟੀਜ਼ ਐਂਡ ਰਿਜਿਡ ਐਕਸਪੈਕਟੇਸ਼ਨਸ। ਉਹਨਾਂ ਨੂੰ ਆਪਾਂ ਔਰਤਾਂ ਨੂੰ ਓਪੋਰਚੁਨਿਟੀਜ਼ ਯਾਨੀ ਕਿ ਮੌਕੇ ਤਾਂ ਘੱਟ ਮਿਲਦੇ ਨੇ ਬਟ ਉਹਨਾਂ ਤੋਂ ਜਿਹੜੀਆਂ ਐਕਸਪੈਕਟੇਸ਼ਨਾਂ ਨੇ ਹੈ ਨਾ ਉਹ ਜ਼ਿਆਦਾ ਲਗਾਈਆਂ ਜਾਂਦੀਆਂ ਨੇ। ਅ ਲੋਟ ਆਫ ਚਿਲਡਰਨ ਇਨ ਰੋਜ਼ੀ ਮੈਮਸ ਕਲਾਸ ਡਰਿਊ ਵੂਮੈਨ ਐਜ਼ ਨਰਸਿਸ ਐਂਡ ਮੈਨ ਐਜ਼ ਆਰਮੀ ਆਫਿਸਰਸ। The reason they did is because they feel that outside the home too women are good at only certain jobs. For example, many people believe that women make better nurses because they are more patient and gentle. This is linked to women's roles within the family. Similarly, it is believed that science requires a technical mind and girls and women are not capable of dealing with technical things. ਹੁਣ ਦੇਖੋ, ਰੋਜ਼ੀ ਮੈਮ ਦੀ ਕਲਾਸ ਦੇ ਵਿੱਚ ਸਟੂਡੈਂਟਸ ਨੇ ਆਪਣੇ ਆਪ ਨੂੰ ਡਿਵਾਈਡ ਕੀਤਾ, ਜਿਹਦੇ ਵਿੱਚ ਹੁਣ ਮੈਡਮ ਨੇ ਕਿਹਾ ਕਿ ਤੁਸੀਂ ਦੱਸੋ ਆਪਣਾ ਫਿਊਚਰ ਵਿੱਚ ਤੁਸੀਂ ਕੀ ਬਣਨਾ ਚਾਹੁੰਦੇ ਹੋ, ਹੈ ਨਾ। ਜਿਹੜੀਆਂ ਮਤਲਬ ਲੜਕੀਆਂ ਸੀ, ਗਰਲਸ ਸੀਗੀਆਂ, ਠੀਕ ਹੈ, ਉਹਨਾਂ ਨੇ ਆਪਣੇ ਆਪ ਨੂੰ ਐਜ਼ ਅ ਨਰਸ ਮਤਲਬ ਕਿ ਕਿਹਾ ਕਿ ਅਸੀਂ ਨਰਸ ਬਣਨਾ ਚਾਹੁੰਦੇ ਹਾਂ। ਅਤੇ ਮੈਨਸ ਨੇ ਜਿਹੜੇ ਮਤਲਬ ਉਹ ਆਪਾਂ ਨੂੰ ਕੀ ਚਾਹੁੰਦੇ ਸੀਗੇ, ਆਰਮੀ ਆਫਿਸਰਸ, ਉਹਨਾਂ ਨੇ ਆਪਣੇ ਆਪ ਨੂੰ ਕੈਟੇਗਰਾਈਜ਼ ਕੀਤਾ, ਠੀਕ ਹੈ। ਇਹਦਾ ਰੀਜ਼ਨ ਇਹ ਸੀਗਾ ਕਿ ਜਿਹੜੀਆਂ ਔਰਤਾਂ ਨੇ ਉਹ ਘਰ ਦਾ ਕੰਮ ਆਸਾਨੀ ਨਾਲ ਕਰ ਸਕਦੀਆਂ ਨੇ ਅਤੇ ਜਾਂ ਮਤਲਬ ਘਰ ਦੇ ਨਾਲ ਰਿਲੇਟਿਡ ਕੰਮ, ਸਾਂਭ ਸੰਭਾਲ ਦਾ, ਕੇਅਰ ਵਾਲਾ ਕੰਮ, ਅਤੇ ਤਾਂ ਕਰਕੇ ਉਹ ਵੂਮੈਨਸ ਸਿਰਫ ਕੁਛ ਕੰਮ ਹੀ ਨੇ ਜਿਹੜੀਆਂ ਮਤਲਬ ਵਧੀਆ ਤਰੀਕੇ ਨਾਲ ਕਰ ਸਕਦੇ ਨੇ, ਠੀਕ ਹੈ। ਹੁਣ ਆਪਾਂ ਐਗਜ਼ਾਮਪਲ ਲੈ ਲਈਏ ਤਾਂ ਆਪਾਂ ਸੋਚਦੇ ਹਾਂ ਹੈ ਨਾ ਕਿ ਜਿਹੜੀਆਂ ਔਰਤਾਂ ਨੇ ਉਹ ਨਰਸ ਦਾ ਕੰਮ ਵਧੀਆ ਤਰੀਕੇ ਨਾਲ ਕਰ ਸਕਦੀਆਂ ਨੇ ਕਿਉਂਕਿ ਉਹਨਾਂ ਦੇ ਵਿੱਚ ਜ਼ਿਆਦਾ ਸਬਰ ਹੈ ਅਤੇ ਉਹ ਜ਼ਿਆਦਾ ਪੋਲਾਈਟ ਨੇ, ਵਧੀਆ ਤਰੀਕੇ ਨਾਲ ਟਰੀਟ ਕਰ ਸਕਦੇ ਨੇ, ਠੀਕ ਹੈ। ਅਤੇ ਇੱਦਾਂ ਹੀ ਮਤਲਬ ਆਪਾਂ ਸੋਚਦੇ ਹਾਂ ਕਿ ਜਿਹੜੀਆਂ ਔਰਤਾਂ ਨੇ ਉਹ ਘਰ ਦਾ ਕੰਮ ਵਧੀਆ ਤਰੀਕੇ ਨਾਲ ਕਰ ਸਕਦੀਆਂ ਨੇ, ਠੀਕ ਹੈ, ਬਿਨਾਂ ਕਿਸੇ ਝਗੜੇ ਦੇ ਜਾਂ ਬਿਨਾਂ ਕਿਸੇ ਗੁੱਸੇ ਦੇ।
ਤੇ ਇੱਦਾਂ ਹੀ ਸੇਮ ਟੂ ਸੇਮ ਆਪਾਂ ਕੀ ਸੋਚਦੇ ਹਾਂ ਕਿ ਜਿਹੜਾ ਸਾਇੰਸ ਦਾ ਫੀਲਡ ਹੈ, ਠੀਕ ਹੈ, ਉਹਦੇ ਵਿੱਚ ਟੈਕਨੀਕਲ ਮਾਈਂਡ ਦੀ ਲੋੜ ਹੁੰਦੀ ਹੈ, ਅਤੇ ਜਿੱਥੇ ਔਰਤਾਂ ਜਾਂ ਲੜਕੀਆਂ ਨਹੀਂ ਕੰਮ ਕਰ ਸਕਦੀਆਂ ਕਿਉਂਕਿ ਉਹ ਟੈਕਨੀਕਲ ਥਿੰਗਸ ਨਾਲ ਡੀਲ ਨਹੀਂ ਚੰਗੀ ਤਰ੍ਹਾਂ ਕਰ ਸਕਦੀਆਂ। ਇਹ ਆਪਣਾ ਇੱਕ ਸਟੀਰੀਓਟਾਈਪ ਹੈ, ਠੀਕ ਹੈ। Because so many people believe in these stereotypes, many girls do not get the same support that boys do to study and train to become doctors and engineers। ਹੁਣ ਇੱਦਾਂ ਦੇ ਸਟੀਰੀਓਟਾਈਪਸ ਆਪਣੇ ਮਾਈਂਡ ਦੇ ਵਿੱਚ ਬਣੇ ਹੋਏ ਨੇ। ਸਟੀਰੀਓਟਾਈਪਸ ਬੱਚੇ ਆਪਾਂ 6th ਕਲਾਸ ਦੇ ਵਿੱਚ ਪੜ੍ਹਿਆ ਸੀ, ਤੁਹਾਨੂੰ ਮੈਂ ਇੱਕ ਵਾਰ ਫਿਰ ਤੋਂ ਰਿਮਾਈਂਡ ਕਰਵਾ ਦਾਂ। ਸਟੀਰੀਓਟਾਈਪ ਹੁੰਦਾ ਹੈਗਾ ਕਿ ਆਪਾਂ ਆਪਣੇ ਮਨ ਦੇ ਵਿੱਚ ਪਹਿਲਾਂ ਹੀ ਸੋਚ ਲਈਏ ਕਿ ਔਰਤਾਂ ਇਹ ਕੰਮ ਕਰ ਸਕਦੀਆਂ ਨੇ ਅਤੇ ਇਹ ਕੰਮ ਨਹੀਂ ਕਰ ਸਕਦੀਆਂ, ਠੀਕ ਹੈ। ਜੇ ਆਪਾਂ ਸੋਚਾਂਗੇ ਕੋਈ ਰੋ ਰਿਹਾ, ਆਪਾਂ ਕਹਾਂਗੇ ਕੋਈ ਬੱਚਾ ਰੋ ਰਿਹਾ, ਆਪਣੇ ਮਾਈਂਡ ਦੇ ਵਿੱਚ ਹਮੇਸ਼ਾ ਇਹੀ ਆਊਗਾ ਕਿ ਕੁੜੀ ਹੋਊਗੀ ਤਾਂ ਰੋ ਰਹੀ ਹੋਊਗੀ ਕਿਉਂਕਿ ਕੁੜੀਆਂ ਕਮਜ਼ੋਰ ਹੁੰਦੀਆਂ ਨੇ, ਠੀਕ ਹੈ। ਅਤੇ ਜੇ ਆਪਾਂ ਕਹਾਂਗੇ ਕੋਈ ਕਿਸੇ ਦੇ ਸੱਟ ਵੱਜੀ ਪਰ ਫਿਰ ਵੀ ਰੋ ਨਹੀਂ ਰਿਹਾ ਜਾਂ ਕੋਈ ਦਲੇਰ ਹੈ, ਠੀਕ ਹੈ, ਤਾਂ ਆਪਣੇ ਮਾਈਂਡ ਦੇ ਵਿੱਚ ਹਮੇਸ਼ਾ ਆਊਗਾ ਕਿ ਕੋਈ ਲੜਕਾ ਹੀ ਹੋਊਗਾ। ਸੋ ਇੱਦਾਂ ਦੀਆਂ ਗੱਲਾਂ ਆਪਣੇ ਮਨ ਦੇ ਵਿੱਚ ਆਪਾਂ ਸੋਚ ਕੇ ਰੱਖੀਆਂ ਨੇ ਕਿ ਆਪਾਂ ਨੂੰ ਕੋਈ ਗੱਲ ਦੱਸੇ ਤਾਂ ਆਪਾਂ ਉਸ ਤੋਂ ਜੱਜਮੈਂਟ ਲਾ ਲੈਂਦੇ ਹਾਂ ਕਿ ਇਹ ਲੜਕਾ ਜਾਂ ਲੜਕੀ ਹੋਊਗੀ, ਤਾਂ ਜਾਂ ਆਪਣਾ ਇੱਦਾਂ ਹੋਊਗਾ, ਠੀਕ ਹੈ, ਵੀ ਜੇ ਲੜਕਾ ਹੈ ਤਾਂ ਇੱਦਾਂ ਦਾ ਹੀ ਹੋਊਗਾ, ਜੇ ਲੜਕੀ ਹੈ ਤਾਂ ਇੱਦਾਂ ਦੀ ਹੀ ਹੋਊਗੀ। ਇਹ ਚੀਜ਼ਾਂ ਆਪਾਂ ਇਹਨੂੰ ਕੀ ਕਹਿੰਦੇ ਹਾਂ ਆਪਾਂ ਇੰਗਲਿਸ਼ ਦੇ ਵਿੱਚ ਸਟੀਰੀਓਟਾਈਪ। ਜੇ ਆਪਣੇ ਮਾਈਂਡ ਦੇ ਵਿੱਚ ਇੱਦਾਂ ਦੇ ਸਟੀਰੀਓਟਾਈਪਸ ਨੇ, ਠੀਕ ਹੈ, ਤਾਂ ਹੀ ਆਪਣੇ ਜਿਹੜਾ ਲੜਕੀਆਂ ਨੂੰ ਜਾਂ ਗਰਲਜ਼ ਨੂੰ ਸੇਮ ਸਪੋਰਟ ਨਹੀਂ ਮਿਲਦੀ ਜਿਹੜੀ ਬੋਆਇਜ਼ ਨੂੰ ਮਿਲਦੀ ਹੈ ਪੜ੍ਹਨ ਦੇ ਤੌਰ 'ਤੇ ਜਾਂ ਟ੍ਰੇਨਿੰਗ ਦੇ ਤੌਰ 'ਤੇ, ਠੀਕ ਹੈ। ਬੋਆਇਜ਼ ਨੂੰ ਮੋਰ ਐਫਰਟ ਕੀਤੇ ਜਾਂਦੇ ਨੇ ਪੜ੍ਹਾਉਣ ਦੇ ਲਈ, ਟ੍ਰੇਨਿੰਗ ਦੇ ਲਈ, ਤਾਂ ਹੀ ਤਾਂ ਲੜਕੇ ਜ਼ਿਆਦਾ ਡਾਕਟਰਸ ਅਤੇ ਇੰਜੀਨੀਅਰਸ ਬਣੇ ਹੋਏ ਨੇ, ਠੀਕ ਹੈ। ਇਨ ਮੋਸਟ ਫੈਮਿਲੀਜ਼ ਵੰਸ ਗਰਲਸ ਫਿਨਿਸ਼ ਸਕੂਲ ਦੇ ਆਰ ਐਨਕਰੇਜਡ ਬਾਈ ਦੇਅਰ ਫੈਮਿਲੀਜ਼ ਟੂ ਸੀ ਮੈਰਿਜ ਐਜ਼ ਦੇਅਰ ਮੇਨ ਏਮ ਇਨ ਲਾਈਫ। ਇੱਕ ਵਾਰ ਕਹਿੰਦੇ ਕੁੜੀਆਂ ਸਕੂਲ ਦੀ ਪੜ੍ਹਾਈ ਪੂਰੀ ਕਰਤੀ, ਠੀਕ ਹੈ, ਉਹਨਾਂ ਨੇ ਪੜ੍ਹਾਈ ਪੂਰੀ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਫੈਮਲੀਜ਼ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੀਆਂ ਨੇ ਕਿ ਹੁਣ ਤੁਹਾਡਾ ਮੇਨ ਜਿਹੜਾ ਏਮ ਹੈ ਲਾਈਫ ਦਾ ਉਹ ਹੈ ਤੁਹਾਡਾ ਵਿਆਹ, ਤੁਹਾਡੀ ਮੈਰਿਜ, ਠੀਕ ਹੈ। ਸੋ ਇਹ ਸਾਰੇ ਆਪਣੇ ਮਾਈਂਡ ਦੇ ਵਿੱਚ ਸਟੀਰੀਓਟਾਈਪਸ ਨੇ। ਆਪਾਂ ਹੁਣ ਪੜ੍ਹਦੇ ਹਾਂ ਬ੍ਰੇਕਿੰਗ ਸਟੀਰੀਓਟਾਈਪਸ। ਇੰਜਨ ਡਰਾਈਵਰਸ ਆਰ ਮੈਨ ਬਟ 27-year-old ਲਕਸ਼ਮੀ ਲਾਕੜਾ ਫਰੋਮ ਅ ਪੂਅਰ ਟਰਾਈਬਲ ਫੈਮਿਲੀ ਇਨ ਝਾਰਖੰਡ ਹੈਜ਼ ਬਿਗਨ ਟੂ ਚੇਂਜ ਥਿੰਗਸ। ਕਹਿੰਦੇ ਇੰਜਨ ਡਰਾਈਵਰਸ ਜ਼ਿਆਦਾਤਰ ਆਪਾਂ ਦੇਖੇ ਹੋਣਗੇ ਹੈ ਨਾ, ਜਿਹੜੇ ਰੇਲਵੇ ਦਾ ਇੰਜਨ ਹੁੰਦਾ ਹੈ ਨਾ, ਉਹਦੇ ਡਰਾਈਵਰ ਜ਼ਿਆਦਾਤਰ ਮਤਲਬ ਆਦਮੀ ਹੁੰਦੇ ਨੇ, ਹੈ ਨਾ, ਮੈਨ ਹੁੰਦੇ ਨੇ। ਬਟ 27 ਸਾਲ ਦੀ ਲੜਕੀ ਹੈ ਲਕਸ਼ਮੀ ਲਾਕੜਾ, ਠੀਕ ਹੈ, ਇੱਕ ਕਬੀਲੇ ਵਾਲੀ ਫੈਮਿਲੀ 'ਚੋਂ ਬਿਲੋਂਗ ਕਰਦੀ ਹੈ ਝਾਰਖੰਡ ਤੋਂ। ਉਸਨੇ ਇਹ ਚੀਜ਼ਾਂ ਬਦਲ ਕੇ ਰੱਖਤੀਆਂ। ਇਹ ਜਿਹੜੇ ਆਪਣੇ ਮਾਈਂਡ ਦੇ ਵਿੱਚ ਸਟੀਰੀਓਟਾਈਪਸ ਨੇ ਇਹਨਾਂ ਨੂੰ ਤੋੜ ਕੇ ਰੱਖਤਾ। ਸ਼ੀ ਇਜ਼ ਦਾ ਫਸਟ ਵੂਮੈਨ ਇੰਜਨ ਡਰਾਈਵਰ ਫॉर ਦਾ ਨਾਰਦਰਨ ਰੇਲਵੇਜ਼। ਉਹ ਪਹਿਲੀ ਵੂਮੈਨ ਇੰਜਨ ਡਰਾਈਵਰ ਸੀ ਨਾਰਦਰਨ ਰੇਲਵੇਜ਼ ਦੇ ਵਿੱਚ, ਠੀਕ ਹੈ। ਲਕਸ਼ਮੀਜ਼ ਪੇਰੈਂਟਸ ਆਰ ਨਾਟ ਲਿਟਰੇਟ ਬਟ ਦੇ ਸਟਰਗਲਡ ਐਂਡ ਓਵਰਕਮ ਮੈਨੀ ਹਾਰਡਸ਼ਿਪਸ ਟੂ ਮੇਕ ਸ਼ੋਰ ਦੇਅਰ ਚਿਲਡਰਨ ਗੋਟ ਐਨ ਐਜੂਕੇਸ਼ਨ। ਲਕਸ਼ਮੀ ਸਟੱਡੀਡ ਇਨ ਅ ਗੌਰਮੈਂਟ ਸਕੂਲ। Even in school, Lakshmi helped with the housework and did odd jobs. She studied hard and did well and then went on to get a diploma in electronics. She then took the railway board exam and passed it on her first attempt. ਹੁਣ ਲਕਸ਼ਮੀ ਦੇ ਪੇਰੈਂਟਸ ਸੀ ਜਿਹੜੇ ਉਹ ਪੜ੍ਹੇ ਲਿਖੇ ਨਹੀਂ ਸੀ, ਠੀਕ ਹੈ, ਉਹਨਾਂ ਨੇ ਸਟਰਗਲ ਕੀਤੀ, ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਸਿਰਫ ਇਹ ਚੀਜ਼ ਨੂੰ ਇਨਸ਼ੋਰ ਕਰਨ ਦੇ ਲਈ ਕਿ ਉਹਨਾਂ ਦੇ ਬੱਚੇ ਨੂੰ ਵਧੀਆ ਐਜੂਕੇਸ਼ਨ ਪ੍ਰਾਪਤ ਹੋਵੇ। ਲਕਸ਼ਮੀ ਨੇ ਗੌਰਮੈਂਟ ਸਕੂਲ ਦੇ ਵਿੱਚ ਸਟੱਡੀ ਕੀਤੀ, ਠੀਕ ਹੈ। ਉਹ ਸਕੂਲ ਜਾਂਦੇ ਜਾਂਦੇ ਸਮੇਂ ਵੀ ਉਹ ਆਪਣੇ ਪੇਰੈਂਟਸ ਨੂੰ ਹੈਲਪ ਕਰਦੀ ਸੀ ਆਪਣੇ ਘਰ ਦੇ ਕੰਮ ਦੇ ਵਿੱਚ, ਅਤੇ ਹੋਰ ਮਤਲਬ ਨਿੱਕੇ ਮੋਟੇ ਕੰਮ ਕਰਦੀ ਸੀ ਜਿਨ੍ਹਾਂ ਤੋਂ ਉਹਨਾਂ ਦੇ ਫੈਮਿਲੀ ਨੂੰ ਕੋਈ ਅਰਨਿੰਗਸ ਹੁੰਦੀ ਸੀ। ਫਿਰ ਉਹਨੇ ਵਧੀਆ ਮਿਹਨਤ ਨਾਲ ਪੜ੍ਹਾਈ ਕੀਤੀ, ਠੀਕ ਹੈ, ਅਤੇ ਉਹਨੇ ਡਿਪਲੋਮਾ ਹਾਸਿਲ ਕਰ ਲਿਆ ਇਲੈਕਟ੍ਰੋਨਿਕਸ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਉਹਨੇ ਰੇਲਵੇ ਬੋਰਡ ਐਗਜ਼ਾਮ ਦਿੱਤਾ ਜਿਹਨੂੰ ਉਸਨੇ ਫਸਟ ਅਟੈਂਪਟ ਦੇ ਵਿੱਚ ਕਲੀਅਰ ਕਰ ਲਿਆ। ਲਕਸ਼ਮੀ ਸੇਜ਼, ਉਹ ਕੀ ਕਹਿੰਦੀ ਹੈ, ਆਈ ਲਵ ਚੈਲੰਜਿਸ ਐਂਡ ਮੂਵਮੈਂਟ ਸਮਬਡੀ ਸੇਜ਼ ਇਟ ਇਜ਼ ਨਾਟ ਫॉर ਗਰਲਜ਼ ਆਈ ਮੇਕ ਸ਼ੋਰ ਆਈ ਗੋ ਅਹੈਡ ਐਂਡ ਡੂ ਇਟ। ਉਹ ਕਹਿੰਦੀ ਮੈਨੂੰ ਚੈਲੰਜਿਸ ਪਸੰਦ ਨੇ ਅਤੇ ਮੈਂ ਉਹ ਕੰਮ ਕਰਕੇ ਬਹੁਤ ਖੁਸ਼ ਹਾਂ, ਠੀਕ ਹੈ, ਜਦੋਂ ਕੋਈ ਕਹਿੰਦਾ ਕਿ ਇਹ ਕੰਮ ਕੁੜੀਆਂ ਲਈ ਨਹੀਂ ਹੈਗੇ, ਅਤੇ ਕਹਿੰਦੀ ਮੈਂ ਫਿਰ ਉਹ ਸੋਚਦੀ ਹਾਂ ਕਿ ਇਹ ਕੰਮ ਮੈਨੂੰ ਜ਼ਰੂਰ ਕਰਨਾ ਚਾਹੀਦਾ ਅਤੇ ਉਹ ਮੈਂ ਕਰਕੇ ਹਟਦੀ ਹਾਂ, ਠੀਕ ਹੈ। ਲਕਸ਼ਮੀ ਹੈਜ਼ ਹੈਡ ਟੂ ਡੂ ਦਿਸ ਸੈਵਰਲ ਟਾਈਮਸ ਇਨ ਹਰ ਲਾਈਫ। ਉਸਨੇ ਇੱਦਾਂ ਦੀਆਂ ਚੀਜ਼ਾਂ ਕਈ ਵਾਰ ਕੀਤੀਆਂ ਸੀ ਆਪਣੀ ਜ਼ਿੰਦਗੀ ਦੇ ਵਿੱਚ। ਵੈਨ ਸ਼ੀ ਵਾਂਟਡ ਟੂ ਟੇਕ ਇਲੈਕਟ੍ਰੋਨਿਕਸ, ਵੈਨ ਸ਼ੀ ਰੋਡ ਮੋਟਰਸਾਈਕਲਸ ਐਟ ਦਾ ਪੋਲੀਟੈਕਨਿਕ ਐਂਡ ਵੈਨ ਸ਼ੀ ਡਿਸਾਈਡਡ ਟੂ ਬਿਕਮ ਅ ਇੰਜਨ ਡਰਾਈਵਰ। ਉਸਨੇ ਇੱਦਾਂ ਕਦੋਂ ਕੀਤਾ, ਜਦੋਂ ਉਸਨੇ ਇਲੈਕਟ੍ਰੋਨਿਕਸ ਦਾ ਫੀਲਡ ਚੂਜ਼ ਕੀਤਾ ਆਪਣੀ ਸਟੱਡੀ ਦੇ ਲਈ, ਠੀਕ ਹੈ। ਸੈਕਿੰਡ ਟਾਈਮ ਉਸਨੇ ਮੋਟਰਸਾਈਕਲ ਡਰਾਈਵ ਕੀਤਾ, ਠੀਕ ਹੈ, ਜੋ ਕਿ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਆਦਮੀ ਹੀ ਡਰਾਈਵ ਕਰਦੇ ਨੇ, ਮੈਨ ਜ਼ਿਆਦਾ ਡਰਾਈਵ ਕਰਦੇ ਨੇ, ਠੀਕ ਹੈ। ਅਤੇ ਥਰਡ ਟਾਈਮ 'ਤੇ ਉਸਨੇ ਇੰਜਨ ਡਰਾਈਵਰ ਦੀ ਜੋਬ ਚੂਜ਼ ਕਰਕੇ ਇਹ ਸਟੀਰੀਓਟਾਈਪ ਤੀਜੀ ਵਾਰ ਬ੍ਰੇਕ ਕੀਤਾ। ਹਰ ਫਿਲੋਸਫੀ ਇਜ਼ ਸਿੰਪਲ ਐਜ਼ ਲੌਂਗ ਐਜ਼ ਆਈ ਐਮ ਹੈਵਿੰਗ ਫਨ ਵਿਦਾਊਟ ਹਾਰਮਿੰਗ ਐਨੀ ਵਨ ਐਜ਼ ਲੌਂਗ ਐਜ਼ ਆਈ ਐਮ ਡੂਇੰਗ ਵੈਲ ਐਂਡ ਹੈਲਪਿੰਗ ਮਾਈ ਪੇਰੈਂਟਸ ਵਾਈ ਸ਼ੁੱਡ ਆਈ ਨਾਟ ਲੀਡ ਅ ਲਾਈਫ ਸਟਾਈਲ ਆਫ ਮਾਈ ਚੋਇਸ। ਜਿੰਨਾ ਚਿਰ ਮੈਂ ਕਿਸੇ ਨੂੰ ਬਿਨਾਂ ਨੁਕਸਾਨ ਪਹੁੰਚਾਏ ਕੰਮ ਕਰ ਰਹੀ ਹਾਂ, ਆਪਣਾ ਕੰਮ ਇੰਜੋਏ ਕਰ ਰਹੀ ਹਾਂ, ਠੀਕ ਹੈ, ਉਨਾ ਚਿਰ ਮੈਂ ਸਹੀ ਹਾਂ, ਉਨਾ ਚਿਰ ਮੈਂ ਸਹੀ ਕੰਮ ਕਰ ਰਹੀ ਹਾਂ ਅਤੇ ਆਪਣੇ ਪੇਰੈਂਟਸ ਦੀ ਹੈਲਪ ਕਰ ਰਹੀ ਹਾਂ।
ਤੇ ਮੈਂ ਜੇ ਇੱਦਾਂ ਕਰ ਸਕਦੀ ਹਾਂ ਤਾਂ ਮੈਂ ਇੱਦਾਂ ਜ਼ਰੂਰ ਕਰੂੰਗੀ, ਆਪਣਾ ਲਾਈਫ ਸਟਾਈਲ ਆਪਣੀ ਮਰਜ਼ੀ ਨਾਲ ਹੀ ਚੂਜ਼ ਕਰੂੰਗੀ ਜਾਂ ਕਰ ਰਹੀ ਹਾਂ, ਠੀਕ ਹੈ। It is important to understand that we live in a society in which all children face pressures from the world around them। ਇਹ ਚੀਜ਼ ਸਮਝਣੀ ਬਹੁਤ ਜ਼ਿਆਦਾ ਲਾਜ਼ਮੀ ਹੈ ਕਿ ਸਟੂਡੈਂਟਸ ਜਿਹੜੇ ਚਿਲਡਰਨਸ ਹੁੰਦੇ ਨੇ ਉਹਨਾਂ ਨੂੰ ਜ਼ਿਆਦਾਤਰ ਸੁਸਾਇਟੀ ਦਾ ਪ੍ਰੈਸ਼ਰ ਹੈ ਜਿਹੜਾ ਉਹ ਫੇਸ ਕਰਨਾ ਪੈਂਦਾ ਕਿ ਤੁਸੀਂ ਇਹ ਫੀਲਡ ਚੂਜ਼ ਕਰੋ, ਆਪਣੀ ਸਟੱਡੀ ਤੁਸੀਂ ਕਰਨੀ ਹੈ, ਮੈਡੀਕਲ ਲਓ ਜਾਂ ਨੋਨ ਮੈਡੀਕਲ ਲਓ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਇੰਜੀਨੀਅਰਿੰਗ ਕਰੋ ਜਾਂ ਡਾਕਟਰ ਦੀ ਸਟੱਡੀ ਕਰੋ ਜਾਂ ਮਤਲਬ ਕੋਈ ਆਪਣਾ ਪਰਸਨਲ ਬਿਜ਼ਨਸ ਜਿਹੜਾ ਸਟਾਰਟ ਕਰੋ। ਇੱਦਾਂ ਦੇ ਮਤਲਬ ਪ੍ਰੈਸ਼ਰ ਬਹੁਤ ਜ਼ਿਆਦਾ ਮਿਲਦੇ ਨੇ ਸਟੂਡੈਂਟਸ ਨੂੰ। ਸਮਟਾਈਮਸ ਦੀਜ਼ ਕਮ ਇਨ ਦਾ ਫੋਰਮ ਆਫ ਡਿਮਾਂਡਸ ਫਰੋਮ ਅਡਲਟਸ। ਕਦੇ ਕਦੇ ਕਹਿੰਦੇ ਜਿਹੜੇ ਆਪਣੇ ਬਜ਼ੁਰਗ ਹੁੰਦੇ ਨੇ ਜਾਂ ਆਪਣੇ ਪੇਰੈਂਟਸ ਹੁੰਦੇ ਨੇ, ਜਿਹੜੇ ਆਪਣੇ ਅਡਲਟਸ ਹੁੰਦੇ ਨੇ, ਉਹਨਾਂ ਦੀ ਡਿਮਾਂਡ ਹੁੰਦੀ ਹੈ ਕਿ ਤੁਸੀਂ ਹੁਣ +2 ਕਰ ਲਈ ਆ, 10th ਪਾਸ ਕੀਤੀ ਹੈ, ਠੀਕ ਹੈ, ਤਾਂ ਤੁਸੀਂ ਨੇ ਕੀ ਕਰਨਾ ਹੁਣ ਨੈਕਸਟ ਇਹੀ ਸਟੱਡੀ ਕਰਨੀ ਹੈ, ਸਾਡੀ ਇਹੀ ਡਿਮਾਂਡ ਹੈ ਵੀ ਤੁਸੀਂ ਮੈਡੀਕਲ ਕਰੋ, ਤੁਸੀਂ ਵੱਡੇ ਹੋ ਕੇ ਡਾਕਟਰ ਬਣੋ, ਠੀਕ ਹੈ। ਆਪਣੇ ਤੋਂ ਆਪਣੇ ਪੇਰੈਂਟਸ ਡਿਮਾਂਡ ਕਰਦੇ ਨੇ, ਆਪਣੀ ਇੱਛਾ ਕਦੇ ਨਹੀਂ ਪੁੱਛੀ ਜਾਂਦੀ। ਐਟ ਅਦਰ ਟਾਈਮਸ ਦੇ ਕੈਨ ਜਸਟ ਬੀ ਬਿਕੋਜ਼ ਆਫ ਅਨਫੇਅਰ ਟੀਜ਼ਿੰਗ ਬਾਏ ਆਰ ਓਨ ਫਰੈਂਡਸ। ਕਦੇ ਕਦੇ ਕਹਿੰਦੇ ਸਾਡੇ ਫਰੈਂਡ ਵੀ ਸਾਨੂੰ ਮਤਲਬ ਕਿ ਬਿਨਾਂ ਗੱਲ ਤੋਂ ਟੀਜ਼ ਕਰਦੇ ਨੇ, ਹੈ ਨਾ, ਸਾਡੀ ਜਿਹੜੀ ਲਾਈਫ ਹੈ ਉਹਦੇ ਨਾਲ ਰਿਲੇਟਡ ਜਾਂ ਸਾਡਾ ਜਿਹੜਾ ਫੀਲਡ ਅਸੀਂ ਚੂਜ਼ ਕੀਤਾ ਸਟੱਡੀ ਵਾਲਾ ਉਹਦੇ ਨਾਲ ਰਿਲੇਟਡ। ਬੋਇਜ਼ ਆਰ ਪ੍ਰੈਸ਼ਰਾਈਜ਼ਡ ਟੂ ਥਿੰਕ ਅਬਾਊਟ ਗੈਟਿੰਗ ਅ ਜੋਬ ਦੈਟ ਵਿਲ ਪੇ ਅ ਗੁੱਡ ਸੈਲਰੀ। ਮੁੰਡਿਆਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਉਹ ਵਧੀਆ ਸੈਲਰੀ ਵਾਲੀ ਜੋਬ ਹਾਸਲ ਕਰ ਲੈਣ, ਠੀਕ ਹੈ। ਦੇ ਆਰ ਆਲਸੋ ਟੀਜ਼ਡ ਐਂਡ ਬੁਲਿਡ ਇਫ ਦੇ ਡੂ ਨਾਟ ਬਿਹੇਵ ਲਾਈਕ ਅਦਰ ਬੋਇਜ਼। ਉਹਨਾਂ ਦਾ ਮਖੌਲ ਉਡਾਇਆ ਜਾਂਦਾ ਹੈ ਅਤੇ ਉਹਨਾਂ ਦਾ ਮਜ਼ਾਕ ਬਣਾਇਆ ਜਾਂਦਾ ਹੈ ਜੇਕਰ ਉਹ ਬਾਕੀ ਮੁੰਡਿਆਂ ਵਾਂਗ ਬਿਹੇਵ ਨਹੀਂ ਕਰਦੇ। ਯੂ ਮੇ ਰਿਮੈਂਬਰ ਦੈਟ ਇਨ ਯੂਰ ਕਲਾਸ 6th ਬੁੱਕ ਯੂ ਰੀਡ ਅਬਾਊਟ ਹਾਊ ਬੋਆਇਜ਼ ਐਟ ਐਨ ਅਰਲੀ ਏਜ ਆਰ ਐਨਕਰੇਜਡ ਨਾਟ ਟੂ ਕਰਾਈ ਇਨ ਫਰੰਟ ਆਫ ਅਦਰਸ। ਤੁਸੀਂ 6th ਕਲਾਸ ਦੀ ਬੁੱਕ ਦੇ ਵਿੱਚ ਪੜ੍ਹਿਆ ਹੋਊਗਾ ਕਿ ਮੁੰਡਿਆਂ ਨੂੰ ਛੋਟੀ ਉਮਰ ਦੇ ਵਿੱਚ ਹੀ ਸਿਖਾਇਆ ਜਾਂਦਾ ਹੈ ਕਿ ਮੁੰਡੇ ਕਦੇ ਰੋਂਦੇ ਨਹੀਂ। ਤਾਂ ਕਰਕੇ ਇਹੀ ਗੱਲ ਆਪਣੇ ਮਾਇੰਡ ਦੇ ਵਿੱਚ ਆਉਂਦੀ ਹੈ ਕਿ ਜਦੋਂ ਕੋਈ ਮੁੰਡਾ ਰੋ ਰਿਹਾ ਹੁੰਦਾ ਆਪਣੇ ਮਾਇੰਡ ਦੇ ਵਿੱਚ ਇਹ ਜਾਂਦਾ ਵੀ ਇਹ ਕਮਜ਼ੋਰ ਹੈ, ਠੀਕ ਹੈ। ਮੁੰਡਿਆਂ ਨੂੰ ਕਿਸੇ ਦੇ ਸਾਹਮਣੇ ਰੋਣਾ ਵੀ ਆਪਾਂ ਐਨਕਰੇਜ ਨਹੀਂ ਕਰਦੇ ਕਿ ਇੱਦਾਂ ਇਹ ਕੁੜੀਆਂ ਦੇ ਕੰਮ ਹੁੰਦੇ ਨੇ, ਹੈ ਨਾ। ਇਹ ਸਟੀਰੀਓਟਾਈਪਸ ਆਪਣੇ ਮਾਇੰਡ ਦੇ ਵਿੱਚ ਬਣੇ ਹੋਏ ਨੇਗੇ। ਲਰਨਿੰਗ ਫॉर ਚੇਂਜ ਵਾਸਤੇ ਆਪਾਂ ਕੀ ਕੁਝ ਸਿੱਖ ਸਕਦੇ ਹਾਂ, ਕੀ ਕੁਝ ਐਨਕਰੇਜ ਕਰ ਸਕਦੇ ਹਾਂ, ਹੈ ਨਾ, ਕੀ ਆਪਾਂ ਲੋਕਾਂ ਨੂੰ ਸਿਖਾ ਸਕਦੇ ਹਾਂ, ਉਹਦੇ ਬਾਰੇ ਆਪਾਂ ਪੜ੍ਹਾਂਗੇ। Going to school is an extremely important part of your life. As more and more children enter school every year, we begin to think that it is normal for all children to go to school। ਕਹਿੰਦੇ ਸਭ ਤੋਂ ਜ਼ਿਆਦਾ ਜ਼ਰੂਰੀ ਆਪਣੀ ਜ਼ਿੰਦਗੀ ਦਾ ਹਿੱਸਾ ਹੈ ਸਕੂਲ ਜਾਣਾ, ਠੀਕ ਹੈ। ਜਿਵੇਂ ਜਿਵੇਂ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟ ਸਕੂਲ ਐਂਟਰ ਹੋ ਰਹੇ ਸੀ, ਹਰ ਸਾਲ ਹਰ ਬੱਚਾ ਸਕੂਲ ਜਾ ਰਿਹਾ ਸੀ ਲਗਭਗ, ਠੀਕ ਹੈ। ਸੋ ਲੋਕਾਂ ਦੇ ਮਾਇੰਡ ਦੇ ਵਿੱਚ ਇਹ ਗੱਲ ਬਣ ਗਈ ਕਿ ਹਾਂ ਜਵਾਕਾਂ ਲਈ ਸਕੂਲ ਜਾਣਾ ਬਹੁਤ ਜ਼ਿਆਦਾ ਲਾਜ਼ਮੀ ਹੈ, ਜ਼ਰੂਰੀ ਹੈ। ਟੂਡੇ ਇਟ ਇਜ਼ ਡਿਫੀਕਲਟ ਫॉर ਅਸ ਟੂ ਇਮੈਜਿਨ ਦੈਟ ਸਕੂਲ ਐਂਡ ਲਰਨਿੰਗ ਕੁਡ ਬੀ ਸੀਨ ਐਜ਼ ਆਊਟ ਆਫ ਬਾਊਂਡਸ ਔਰ ਨੋਨ ਅਪਰੋਪਰੀਏਟ ਫॉर ਸਮ ਚਿਲਡਰਨ। ਅੱਜ ਆਪਾਂ ਸੋਚ ਵੀ ਨਹੀਂ ਸਕਦੇ ਕਿ ਕੁਛ ਬੱਚੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਪੜ੍ਹਾਈ ਤੋਂ ਦੂਰ ਰੱਖਿਆ ਜਾ ਰਿਹਾ ਜਾਂ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਪੜ੍ਹਾਈ ਤੁਹਾਡੇ ਲਈ ਨਹੀਂ ਬਣੀ। ਬਟ ਇਨ ਦਾ ਪਾਸਟ ਦਾ ਸਕਿੱਲ ਆਫ ਰੀਡਿੰਗ ਐਂਡ ਰਾਈਟਿੰਗ ਵਾਜ਼ ਨੋਨ ਟੂ ਓਨਲੀ ਅ ਫਿਊ। ਪਰ ਕਹਿੰਦੇ ਪਾਸਟ ਦੇ ਵਿੱਚ, ਹੈ ਨਾ, ਆਪਣੇ ਪੁਰਾਣੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਸੀ ਜਿਹੜੇ ਪੜ੍ਹਨਾ ਲਿਖਣਾ ਜਾਣਦੇ ਸੀ। ਮੋਸਟ ਚਿਲਡਰਨ ਲਰਨਡ ਦਾ ਵਰਕ ਦੇਅਰ ਫੈਮਲੀਜ਼ ਔਰ ਐਲਡਰਸ ਡਿਡ। ਜ਼ਿਆਦਾਤਰ ਜਵਾਕ ਕੀ ਕਰਦੇ ਸੀ, ਚਿਲਡਰਨ ਕੀ ਕਰਦੇ ਸੀ, ਉਹੀ ਕੰਮ ਕਰਦੇ ਸੀ, ਉਹੀ ਕਿੱਤਾ ਕਰਦੇ ਸੀ ਜਿਹੜਾ ਉਹਨਾਂ ਦੇ ਪਿਤਾ ਪੁਰਖੇ ਤੋਂ ਚੱਲਿਆ ਆ ਰਿਹਾ ਸੀ। ਫॉर ਗਰਲਜ਼ ਦਾ ਸਿਚੁਏਸ਼ਨ ਵਾਜ਼ ਵਰਸ। ਕੁੜੀਆਂ ਲਈ, ਜਿਹੜੀ ਲੜਕੀਆਂ ਲਈ ਸਿਚੁਏਸ਼ਨ ਸੀ ਉਹ ਇਸ ਤੋਂ ਵੀ ਜ਼ਿਆਦਾ ਮਾੜੀ ਸੀ। ਇਨ ਕਮਿਊਨਿਟੀਜ਼ ਦੈਟ ਟੌਟ ਸਨਸ ਟੂ ਰੀਡ ਐਂਡ ਰਾਈਟ, ਡਾਟਰਸ ਵਰ ਨਾਟ ਅਲਾਊਡ ਟੂ ਲਰਨ ਦਾ ਅਲਫਾਬੈਟ। ਇੱਦਾਂ ਦੀ ਕਮਿਊਨਿਟੀਜ਼ ਸੀਗੀਆਂ, ਠੀਕ ਹੈ, ਜਿਨ੍ਹਾਂ ਦੇ ਵਿੱਚ ਮੁੰਡਿਆਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ ਸੀ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵਧੀਆ ਮੰਨਿਆ ਜਾਂਦਾ ਸੀ, ਪਰ ਕੁੜੀਆਂ ਨੂੰ ਸਿਖਾਉਣਾ ਤੱਕ ਮਤਲਬ ਮਾੜੀ ਗੱਲ ਸਮਝਦੇ ਸੀ ਕਿ ਕੁੜੀਆਂ ਨਹੀਂ ਪੜ੍ਹ ਸਕਦੀਆਂ। Even in families where skills like pottery, weaving and craft were taught, the contribution of daughters and women was only seen as supportive। ਇੱਥੋਂ ਤੱਕ ਕਿ ਕਹਿੰਦੇ ਇੱਦਾਂ ਦੇ ਪਰਿਵਾਰ ਜਿਨ੍ਹਾਂ ਦੇ ਵਿੱਚ ਪੋਟਰੀ ਜਿਹੜਾ ਆਪਣਾ ਘੜੇ ਬਣਾਉਣ ਦਾ, ਹੈ ਨਾ, ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਹੁੰਦਾ ਹੈ, ਵੀਵਿੰਗ ਜਿਹੜਾ ਆਪਣਾ ਕੱਪੜਾ ਬਣਦਾ ਬੁਣਦੇ ਆ, ਹੈ ਨਾ, ਉਹ ਚੀਜ਼, ਅਤੇ ਕਰਾਫਟ ਜਿਹੜਾ ਆਪਣੇ ਹੱਥਾਂ ਨਾਲ ਕੋਈ ਵੀ ਚੀਜ਼ ਤਿਆਰ ਕਰਦੇ ਨੇ, ਹੈ ਨਾ, ਉਹਨਾਂ ਪਰਿਵਾਰਾਂ ਦੇ ਵਿੱਚ ਕੁੜੀਆਂ ਦਾ ਕੰਟਰੀਬਿਊਸ਼ਨ ਹੈ ਜਿਹੜਾ ਉਹਨੂੰ ਸਪੋਰਟਿਵ ਮੰਨਿਆ ਜਾਂਦਾ ਕਿ ਕੁੜੀਆਂ ਸਿਰਫ ਇਹ ਕੰਮ ਲਈ ਬਣੀਆਂ ਨੇ ਜਾਂ ਕੁੜੀਆਂ ਦੀ ਸਪੋਰਟ ਉਹਦੇ ਵਿੱਚ ਜ਼ਿਆਦਾ ਜ਼ਰੂਰੀ ਹੈ। ਫੋਰ ਐਗਜ਼ਾਮਪਲ ਇਨ ਦਾ pottery trade, women collected the mud and prepared the earth for the pot, but since they did not operate the wheel, they were not seen as potters। ਕਹਿੰਦੇ ਇੱਕ ਐਗਜ਼ਾਮਪਲ ਦੇਖੋ, ਪੋਟਰੀ ਜਿਹੜਾ ਮਿੱਟੀ ਦੇ ਭਾਂਡੇ ਬਣਦੇ ਨੇ, ਹੈ ਨਾ, ਆਪਣੇ ਘੜੇ ਵਗੈਰਾ ਬਣਦੇ ਨੇ, ਹੈ ਨਾ, ਉੱਥੇ ਕੀ ਹੁੰਦਾ ਹੈਗਾ, ਜਦੋਂ
ਵੂਮੈਨ ਜਿਹੜੀਆਂ ਹੁੰਦੀਆਂ ਨੇ ਉਹ ਮਿੱਟੀ ਇਕੱਠੀਆਂ ਕਰਕੇ, ਠੀਕ ਹੈ, ਉਹਨੂੰ ਇਸ ਲਾਇਕ ਬਣਾਉਂਦੀਆਂ ਨੇ ਕਿ ਉਸ ਤੋਂ ਘੜੇ ਜਾਂ ਕੋਈ ਵੀ ਬਰਤਨ ਬਣ ਸਕੇ। ਬਟ ਫਿਰ ਵੀ ਉਹਨਾਂ ਨੂੰ ਜਿਹੜਾ ਵੀਲ ਹੈ, ਜਿਹੜਾ ਜਿਹਦੇ ਉੱਤੇ ਉਹ ਭਾਂਡਾ ਬਣਦਾ, ਠੀਕ ਹੈ, ਜੋ ਬਰਤਨ ਬਣਾਇਆ ਜਾਂਦਾ ਹੈਗਾ, ਉਹ ਚਲਾਉਣ ਦੀ ਆਗਿਆ ਨਹੀਂ ਹੁੰਦੀ ਅਤੇ ਤਾਂ ਕਰਕੇ ਉਹਨਾਂ ਨੂੰ ਐਜ਼ ਅ ਪੋਟਰ ਨਹੀਂ ਕੰਸੀਡਰ ਕੀਤਾ ਜਾਂਦਾ। ਮਤਲਬ ਉਹ ਮੇਨ ਕੰਮ ਨਹੀਂ ਕਰਾਉਂਦੇ ਸੀ ਲੋਕ ਉਹਨਾਂ ਤੋਂ, ਉਹਨਾਂ ਨੂੰ ਐਜ਼ ਅ ਸਪੋਰਟਿਵ ਵਰਕਰ ਰੱਖ ਲੈਂਦੇ ਸੀ, ਠੀਕ ਆ। ਆਪਣੇ ਫੈਮਿਲੀ ਦੇ ਵਿੱਚ ਲੜਕੀਆਂ ਨੂੰ ਮੇਨ ਕੰਮ ਨਹੀਂ ਸਿਖਾਉਂਦੇ ਸੀ, ਸਿਰਫ ਐਜ਼ ਅ ਸਪੋਰਟ ਵਾਲਾ ਕੰਮ ਉਹਨਾਂ ਨੂੰ ਦੱਸ ਦਿੰਦੇ ਸੀ ਵੀ ਤੁਹਾਡਾ ਇਹੀ ਕੰਮ ਹੈ। ਯਾਨੀ ਕਿ ਕੁੜੀਆਂ ਨੂੰ ਲੀਡ ਕਰਨਾ ਸਿਖਾਇਆ ਹੀ ਨਹੀਂ ਗਿਆ। ਇਨ ਦਾ 19th ਸੈਂਚੁਰੀ ਮੈਨੀ ਨਿਊ ਆਈਡੀਆਜ਼ ਅਬਾਊਟ ਐਜੂਕੇਸ਼ਨ ਐਂਡ ਲਰਨਿੰਗ ਇਮਰਜਡ। 19th ਸੈਂਚੁਰੀ ਦੇ ਵਿੱਚ ਕੀ ਹੋਇਆ, ਨਵੇਂ ਨਵੇਂ ਆਈਡੀਆਸ ਆਏ ਐਜੂਕੇਸ਼ਨ ਦੇ ਅਤੇ ਸਿੱਖਣ ਦੇ, ਠੀਕ ਹੈ, ਉਹ ਲੋਕਾਂ ਦੇ ਵਿੱਚ ਡਿਵੈਲਪ ਹੋਏ। ਸਕੂਲਜ਼ ਬਿਕੇਮ ਮੋਰ ਕਾਮਨ ਐਂਡ ਕਮਿਊਨਿਟੀਜ਼ ਦੈਟ ਹੈਡ ਨੈਵਰ ਲਰਨਡ ਰੀਡਿੰਗ ਐਂਡ ਰਾਈਟਿੰਗ ਸਟਾਰਟਡ ਸੈਂਡਿੰਗ ਦੇਅਰ ਚਿਲਡਰਨ ਟੂ ਸਕੂਲ। ਸਕੂਲ ਜ਼ਿਆਦਾ ਕਾਮਨ ਹੋ ਗਏ ਲੋਕਾਂ ਦੇ ਵਿੱਚ, ਹੈ ਨਾ, ਜਵਾਕ ਲੋਕਾਂ ਦੇ ਸਕੂਲ ਜਾਣ ਲੱਗ ਗਏ, ਤਾਂ ਲੋਕਾਂ ਨੇ ਕੀ ਕੀਤਾ, ਆਪਣੇ ਬੱਚੇ ਸਿੱਖਣ ਵਾਸਤੇ, ਉਹਨਾਂ ਨੂੰ ਸਿਖਾਉਣ ਵਾਸਤੇ, ਲਿਖਣ ਵਾਸਤੇ, ਠੀਕ ਹੈ, ਲਿਖਣ ਪੜ੍ਹਾਉਣ ਦੇ ਲਈ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਸਟਾਰਟ ਕਰਤਾ। ਬਟ ਦੇਅਰ ਵਾਜ਼ ਅ ਲੋਟ ਆਫ ਅਪੋਜੀਸ਼ਨ ਟੂ ਐਜੂਕੇਟਿੰਗ ਗਰਲਜ਼ ਈਵਨ ਦੈਨ। ਪਰ ਫਿਰ ਵੀ ਕੁੜੀਆਂ ਨੂੰ ਪੜ੍ਹਾਉਣਾ, ਉੱਥੇ ਵੀ ਕੁੜੀਆਂ ਦਾ ਮਤਲਬ ਅਪੋਜ਼ ਕੀਤਾ ਗਿਆ, ਲੋਕਾਂ ਨੇ ਵਿਰੋਧ ਕੀਤਾ ਕਿ ਕੁੜੀਆਂ ਨੂੰ ਪੜ੍ਹਾਉਣਾ ਸਹੀ ਨਹੀਂ ਹੈਗਾ। ਯੈਟ ਮੈਨੀ ਵੂਮੈਨ ਐਂਡ ਮੈਨ ਮੇਡ ਐਫਰਟਸ ਟੂ ਓਪਨ ਸਕੂਲ ਫॉर ਗਰਲਜ਼। ਇਸ ਤੋਂ ਬਾਅਦ ਹੀ ਕਹਿੰਦੇ ਕੁਛ ਔਰਤਾਂ ਨੇ ਜਾਂ ਇਨਸਾਨਾਂ ਨੇ, ਹੈ ਨਾ, ਆਪਾਂ ਆਦਮੀ ਵੀ ਵਿੱਚ ਰਲ ਗਏ, ਠੀਕ ਹੈ, ਉਹਨਾਂ ਨੇ ਐਫਰਟ ਕੀਤੇ ਕਿ ਸਿਰਫ ਕੁੜੀਆਂ ਲਈ ਕੁਛ ਸਕੂਲ ਖੋਲ੍ਹੇ ਗਏ। ਵੂਮੈਨ ਸਟਰਗਲਡ ਟੂ ਲਰਨ ਟੂ ਰੀਡ ਐਂਡ ਰਾਈਟ। ਜਿਹੜੀਆਂ ਔਰਤਾਂ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ, ਜੱਦੋ ਜਹਿਦ ਕੀਤੀ, ਆਪਣਾ ਸਿਰਫ ਕੀ ਚੀਜ਼ ਸਿੱਖਣ ਵਾਸਤੇ, ਲਿਖਣਾ ਪੜ੍ਹਨਾ ਸਿੱਖਣ ਦੇ ਲਈ ਬਹੁਤ ਜ਼ਿਆਦਾ ਸਟਰਗਲ ਕੀਤਾ ਉਹਨਾਂ ਨੇ, ਠੀਕ ਹੈ, ਲੜਾਈ ਲੜੀ ਆਪਾਂ ਕਹਿ ਸਕਦੇ ਹਾਂ। ਲੈਟ ਅਸ ਰੀਡ ਅਬਾਊਟ ਦਾ ਐਕਸਪੀਰੀਅੰਸ ਆਫ ਰਸ਼ ਸੁੰਦਰੀ ਦੇਵੀ। ਰਸ਼ ਸੁੰਦਰੀ ਦੇਵੀ ਦਾ ਐਕਸਪੀਰੀਅੰਸ ਕਰਦੇ ਹਾਂ, ਸੁਣਦੇ ਹਾਂ ਆਪਾਂ, ਠੀਕ ਹੈ। ਹੂ ਵਾਜ਼ ਬੋਰਨ ਇਨ ਵੈਸਟ ਬੰਗਾਲ। ਵੈਸਟ ਬੰਗਾਲ ਦੇ ਵਿੱਚ ਜੰਮੀ ਹੋਈ, ਠੀਕ ਹੈ, 200 ਸਾਲ ਪਹਿਲਾਂ ਦੀ ਗੱਲ ਹੈ। ਐਟ ਏਜ ਆਫ 60 ਸ਼ੀ ਰੋਟ ਹਰ ਆਟੋਬਾਇਓਗ੍ਰਾਫੀ ਇਨ ਬਾਂਗਲਾ। 60 ਸਾਲ ਦੀ ਉਮਰ ਦੇ ਵਿੱਚ ਉਹਨੇ ਆਪਣੀ ਆਤਮ ਕਥਾ ਲਿਖੀ ਬਾਂਗਲਾ ਲੈਂਗੁਏਜ ਦੇ ਵਿੱਚ। ਹਰ ਬੁੱਕ ਟਾਈਟਲਡ ਅਮਰ ਜੀਵਨ ਇਜ਼ ਫਸਟ ਨੋਨ ਆਟੋਬਾਇਓਗ੍ਰਾਫੀ ਰਿਟਨ ਬਾਈ ਐਨ ਇੰਡੀਅਨ ਵੂਮੈਨ। ਉਹਦੀ ਲਿਖੀ ਬੁੱਕ ਅਮਰ ਜੀਵਨ ਹੈ, ਠੀਕ ਹੈ, ਜਿਹੜੀ ਕਿ ਪਹਿਲੀ ਆਤਮ ਕਥਾ ਹੈ ਕਿਸੇ ਇੰਡੀਅਨ ਔਰਤ ਦੁਆਰਾ ਲਿਖੀ ਹੋਈ, ਠੀਕ ਹੈ। ਰਸ਼ ਸੁੰਦਰੀ ਦੇਵੀ ਵਾਜ਼ ਅ ਹਾਊਸ ਵਾਈਫ ਫਰੋਮ ਅ ਰਿਚ ਲੈਂਡਲੋਰਡਸ ਫੈਮਿਲੀ। ਅਮੀਰ ਘਰਾਣੇ ਤੋਂ ਬਿਲੋਂਗ ਕਰਦੀ ਸੀ ਰਸ਼ ਸੁੰਦਰੀ ਵਾਈਫ, ਹਾਊਸ ਵਾਈਫ ਸੀ। ਐਟ ਦੈਟ ਟਾਈਮ ਇਟ ਵਾਜ਼ ਬਿਲੀਵਡ ਦੈਟ ਇਫ ਅ ਵੂਮਨ ਲਰਨ ਟੂ ਰੀਡ ਐਂਡ ਰਾਈਟ ਸ਼ੀ ਵੁੱਡ ਬ੍ਰਿੰਗ ਬੈਡ ਲੱਕ ਟੂ ਹਰ ਹਸਬੈਂਡ ਐਂਡ ਬਿਕਮ ਅ ਵਿਡੋ। ਇਹ ਮੰਨਿਆ ਜਾਂਦਾ ਸੀ ਕਿ ਜੇਕਰ ਔਰਤ ਇੱਕ ਪੜ੍ਹ ਲਿਖ ਗਈ ਤਾਂ ਉਸ ਦੇ ਹਸਬੈਂਡ ਦਾ ਬੈਡ ਲੱਕ ਸਟਾਰਟ ਹੋ ਜਾਊਗਾ ਅਤੇ ਉਸ ਦੀ ਡੈਥ ਹੋ ਜਾਊਗੀ ਅਤੇ ਔਰਤ ਜਿਹੜੀ ਆ ਉਹ ਵਿਧਵਾ ਹੋ ਜਾਊਗੀ। ਡਿਸਪਾਈਟ ਦਿਸ ਸ਼ੀ ਟੌਟ ਹਰ ਸੈਲਫ ਹਾਊ ਟੂ ਰੀਡ ਐਂਡ ਰਾਈਟ ਇਨ ਸੀਕਰੇਟ ਵੈਲ ਆਫਟਰ ਹਰ ਮੈਰਿਜ। ਇਸ ਦੇ ਬਾਵਜੂਦ ਵੀ ਉਸਨੇ ਆਪਣੇ ਆਪ ਨੂੰ ਮਤਲਬ ਲਿਖਣਾ ਪੜ੍ਹਨ ਦਾ ਜਾਰੀ ਰੱਖਿਆ, ਠੀਕ ਹੈ, ਚੋਰੀ ਛਿਪੇ, ਹੈ ਨਾ, ਸੀਕਰੇਟ ਰੱਖਿਆ ਉਸਨੇ ਆਪਣੇ ਫੈਮਿਲੀ ਤੋਂ। ਆਫਟਰ ਮੈਰਿਜ, ਵਿਆਹ ਤੋਂ ਬਾਅਦ ਵੀ ਉਹਨੇ ਆਪਣਾ ਲਿਖਣਾ ਪੜ੍ਹਨਾ ਜਾਰੀ ਰੱਖਿਆ, ਠੀਕ ਹੈ। ਆਈ ਵੁੱਡ ਸਟਾਰਟ ਵਰਕਿੰਗ ਐਟ ਡੌਨ ਐਂਡ ਆਈ ਵੁੱਡ ਸਟਿਲ ਬੀ ਐਟ ਇਟ ਅੰਟਿਲ ਵੈਲ ਬਿਯੋਂਡ ਮਿਡਨਾਈਟ। ਆਈ ਹੈਡ no rest in between. I was only 14 years old at that time. I came to nurture a great longing. I would learn to read and I would read a religious manuscript. ਮੈਂ ਸਵੇਰੇ ਆਪਣਾ ਕੰਮ ਸਟਾਰਟ ਕਰਦੀ ਸੀ। ਇਹਦਾ ਮਤਲਬ ਜਿਹੜੀ ਆਪਣੀ ਰਸ ਸੁੰਦਰੀ ਦੇਵੀ ਆ ਉਹਦਾ ਇੱਕ ਮਤਲਬ ਕਿ ਛੋਟਾ ਜਿਹਾ ਪਾਰਟ ਲਿਆ ਗਿਆ ਇਹਨਾਂ ਨੇ। ਉਹ ਕਹਿੰਦੀ ਵੀ ਮੈਂ ਸਵੇਰੇ ਆਪਣਾ ਕੰਮ ਸਟਾਰਟ ਕਰਦੀ ਸੀ ਅਤੇ ਲਗਭਗ ਅੱਧੀ ਰਾਤ ਤੱਕ ਆਪਣਾ ਕੰਮ ਕਰਦੀ ਰਹਿੰਦੀ ਸੀ, ਠੀਕ ਹੈ। ਮੇਰੇ ਕੋਲ ਰੈਸਟ ਕਰਨ ਦਾ ਕੋਈ ਟਾਈਮ ਨਹੀਂ ਸੀ ਅਤੇ ਮੈਂ ਸਿਰਫ 14 ਸਾਲ ਦੀ ਸੀ ਉਸ ਸਮੇਂ। ਅਤੇ ਮੈਂ ਮਤਲਬ ਸਾਰੇ ਪਰਿਵਾਰ ਦਾ ਦੇਖਭਾਲ ਕਰਨੀ, ਹੈ ਨਾ, ਉਹਨਾਂ ਨੂੰ ਖਾਣਾ ਖਵਾਉਣਾ, ਉਹਨਾਂ ਦੀ ਨਰਸਰਿੰਗ ਕਰਨਾ, ਠੀਕ ਹੈ। ਅਤੇ ਮੈਂ ਲਿਖਣਾ ਪੜ੍ਹਨਾ ਸਿੱਖ ਲਿਆ। ਅਤੇ ਮੈਂ ਕਿੱਥੋਂ ਸਿੱਖਿਆ, ਮੈਂ ਜਿਹੜੇ ਆਪਣੇ ਧਾਰਮਿਕ ਮਨੂਸਕ੍ਰਿਪਟ ਹੁੰਦੇ ਨੇ, ਠੀਕ ਹੈ, ਉਹਨਾਂ ਨੂੰ ਪੜ੍ਹਨਾ ਜਾਰੀ ਰੱਖਿਆ, ਕੰਟੀਨਿਊ ਰੱਖਿਆ। ਆਈ ਵਾਜ਼ ਅਨਲੱਕੀ ਇਨ ਦੋਜ਼ ਡੇਜ਼ ਵੂਮੈਨ ਵਾਰ ਨੋਟ ਐਜੂਕੇਟਿਡ। ਮੈਂ ਆਪਣੇ ਆਪ ਨੂੰ ਅਨਲੱਕੀ ਮੰਨਦੀ ਸੀ, ਠੀਕ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਔਰਤਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਾਉਣੀ ਮਾੜਾ ਸਮਝਿਆ ਜਾਂਦਾ ਸੀ, ਚੰਗਾ ਨਹੀਂ ਸਮਝਿਆ ਜਾਂਦਾ ਸੀ, ਠੀਕ ਹੈ। ਲੇਟਰ ਆਈ ਬਿਗਨ ਟੂ ਰੀਸੈਂਟ ਮਾਈ ਓਨ ਥੋਟਸ। ਉਸ ਤੋਂ ਬਾਅਦ ਮੈਂ ਆਪਣੇ ਥੋਟਸ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਰਿਨਿਊ ਕਰਨਾ ਸਟਾਰਟ ਕਰਤਾ, ਹੈ ਨਾ, ਦੁਬਾਰੇ ਸੋਚਣਾ ਸਟਾਰਟ ਕਰਤਾ। ਵਟ ਇਜ਼ ਰੋਂਗ ਵਿਦ ਮੀ, ਮੇਰੇ 'ਚ ਗਲਤ ਕੀ ਹੈ, ਠੀਕ ਹੈ। ਵੂਮੈਨ ਡੂ ਨਾਟ ਰੀਡ, ਹਾਊ ਵਿਲ ਆਈ ਡੂ ਇਟ। ਔਰਤਾਂ ਲਿਖਣਾ ਪੜ੍ਹਨਾ ਨਹੀਂ ਜਾਣਦੀਆਂ, ਬਟ ਮੈਂ ਤਾਂ ਹੀ ਕਰ ਸਕਦੀ ਹਾਂ, ਕਿਵੇਂ ਕਰ ਸਕਦੀ ਹਾਂ। ਦੈਨ ਆਈ ਹੈਡ ਅ ਡਰੀਮ, ਆਈ ਵਾਜ਼ ਰੀਡਿੰਗ ਦਾ ਮਨੂਸਕ੍ਰਿਪਟ ਆਫ ਚੈਤਨਿਆ ਭਾਗਵਤ ਦਾ ਲਾਈਫ ਆਫ ਅ ਸੈਂਟ। ਮੈਂ ਇੱਕ ਜਿਹੜੀ ਮਨੂਸਕ੍ਰਿਪਟ ਹੱਥਾਂ ਨਾਲ ਲਿਖੀ ਹੁੰਦੀ ਹੈ, ਠੀਕ ਹੈ, ਚੈਤਨਿਆ ਭਾਗਵਤ, ਇੱਕ ਸੰਤ ਦੀ ਲਾਈਫ ਬਾਰੇ ਲਿਖਿਆ ਹੋਇਆ ਸੀ, ਉਹਨੂੰ ਮੈਂ ਪੜ੍ਹਨਾ ਸ਼ੁਰੂ ਕੀਤਾ, ਮੈਂ ਪੜ੍ਹ ਰਹੀ ਸੀ। ਲੇਟਰ ਇਨ ਦਾ ਡੇ ਐਜ਼ ਆਈ ਸੈਟ ਕੁਕਿੰਗ ਇਨ ਦਾ ਕਿਚਨ ਆਈ ਹਰਡ ਮਾਈ ਹਸਬੈਂਡ ਸੇ ਟੂ ਮਾਈ ਐਲਡੈਸਟ ਸਨ ਵਿਪਿਨ ਆਈ ਹੈਵ ਲੈਫਟ ਮਾਈ ਚੈਤਨਿਆ ਭਾਗਵਤ ਹੇਅਰ।
ਵੈਨ ਆਈ ਆਸਕ ਫॉर ਇਟ ਬ੍ਰਿੰਗ ਇਟ ਇਨ। ਉਸ ਤੋਂ ਬਾਅਦ ਕਹਿੰਦੀ ਮੈਂ ਰਸੋਈ ਦਾ ਕੰਮ ਕਰ ਰਹੀ ਸੀ ਅਤੇ ਮੈਂ ਆਪਣੇ ਹਸਬੈਂਡ ਨੂੰ ਸੁਣਿਆ ਕਿ ਮੇਰੇ ਵੱਡੇ ਲੜਕੇ ਨੂੰ ਕਿਹਾ ਕਿ ਵਿਪਿਨ ਕਹਿੰਦਾ ਮੈਂ ਚੈਤਨਿਆ ਬਾਗਵਤ ਇੱਥੇ ਰੱਖ ਕੇ ਜਾ ਰਿਹਾ, ਜਦੋਂ ਮੈਂ ਕਿਹਾ ਤਾਂ ਇਹਨੂੰ ਅੰਦਰ ਲੈ ਕੇ ਆਈ, ਠੀਕ ਹੈ। ਹੀ ਲੈਫਟ ਦਾ ਬੁੱਕ ਦੇਅਰ ਐਂਡ ਵੈਂਟ ਅਵੇ। ਉਸਨੇ ਉਹ ਬੁੱਕ ਉੱਥੇ ਹੀ ਰੱਖਤੀ ਅਤੇ ਉਸ ਤੋਂ ਬਾਅਦ ਉਹ ਚਲਾ ਗਿਆ। ਵੈਨ ਦਾ ਬੁੱਕ ਹੈਡ ਬੀਨ ਟੇਕਨ ਇਨਸਾਈਡ ਆਈ ਸੀਕਰੇਟਲੀ ਟੁੱਕ ਆਊਟ ਅ ਪੇਜ ਐਂਡ ਹਿਡ ਇਟ ਕੇਅਰਫੁਲੀ। ਜਦੋਂ ਬੁੱਕ ਅੰਦਰ ਚਲੀ ਗਈ ਮੈਂ ਉਸਦੇ ਵਿੱਚੋਂ ਇੱਕ ਪੇਜ ਕੱਢ ਲਿਆ ਅਤੇ ਉਹਨੂੰ ਕੇਅਰਫੁਲੀ ਮਤਲਬ ਸੰਭਾਲ ਕੇ ਰੱਖਤਾ, ਲੁਕੋ ਕੇ ਰੱਖਤਾ, ਠੀਕ ਹੈ। I secretly took out a page and hid it carefully. It was a job hiding it, for nobody must find it in my hands. My eldest son was practicing his alphabets at that time. I hid one of them as well. ਮੇਰਾ ਜਿਹੜਾ ਲੜਕਾ ਸੀਗਾ, ਠੀਕ ਹੈ, ਉਹ ਅਲਫਾਬੈਟਸ ਯਾਨੀ ਕਿ ਜਿਵੇਂ ਹੁਣ ਆਪਾਂ ਪੜ੍ਹਦੇ ਹਾਂ, ਆਪਾਂ ਵਰਡ ਪੜ੍ਹਦੇ ਹਾਂ ਇੰਗਲਿਸ਼ ਦੇ, ਠੀਕ ਹੈ, ਉਹਨਾਂ ਦਾ ਅਲਫਾਬੈਟਸ ਕਿਹੜੇ ਹੋਏ ABC, ਸ਼ੁਰੂਆਤ ਜਿੱਥੋਂ ਕਿਸੇ ਲੈਂਗੁਏਜ ਦੀ ਹੁੰਦੀ ਹੈ, ਠੀਕ ਹੈ। ਮੇਰਾ ਬੇਟਾ ਉਹ ਪੜ੍ਹ ਰਿਹਾ ਸੀ, ਮੈਂ ਉਹਦੇ ਵਿੱਚੋਂ ਇੱਕ ਪੇਜ ਲੁਕੋ ਕੇ ਰੱਖ ਲਿਆ, ਠੀਕ ਹੈ, ਮਤਲਬ ਹਾਈਡ ਕਰ ਲਿਆ। At times I went over that trying to match letters from that page with the letters that I remembered. ਮੈਂ ਮਤਲਬ ਉਹਨਾਂ ਅਲਫਾਬੈਟਸ ਨੂੰ ਯਾਦ ਕਰ ਲਿਆ ਅਤੇ ਮੈਂ ਉਹਨਾਂ ਅਲਫਾਬੈਟਸ ਨਾਲ ਉਹ ਜਿਹੜੇ ਸ਼ਬਦ ਜਿਹੜਾ ਮੇਰੇ ਕੋਲ ਪੇਜ ਹਾਈਡ ਕੀਤਾ ਹੋਇਆ ਸੀ ਉਹਦੇ ਨਾਲ ਜੋ ਮੈਨੂੰ ਅੱਖਰ ਯਾਦ ਆਉਂਦੇ ਸੀ ਮੈਂ ਉਹਨਾਂ ਨਾਲ ਮੈਚ ਕਰਨ ਦੀ ਕੋਸ਼ਿਸ਼ ਕੀਤੀ। I also tried to match the words with those I would hear in the course of my days. ਮੈਂ ਉਹਨੂੰ ਉਹਨਾਂ ਸ਼ਬਦ ਨਾਲ ਵੀ ਮੈਚ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਮੈਂ ਡੇਲੀ ਰੂਟੀਨ ਦੇ ਵਿੱਚ ਆਪਣੇ ਫੈਮਿਲੀ ਦੇ ਵਿੱਚ ਸੁਣਦੀ ਸੀ। ਵਿਦ ਦਾ ਟ੍ਰੀਮੈਂਡਸ ਕੇਅਰ ਐਂਡ ਐਫਰਟ ਐਂਡ ਓਵਰ ਅ ਲੌਂਗ ਪੀਰੀਅਡ ਆਫ ਟਾਈਮ ਆਈ ਲਰਨਡ ਹਾਊ ਟੂ ਰੀਡ। ਬਹੁਤ ਜ਼ਿਆਦਾ ਜੱਦੋ ਜਹਿਦ ਤੋਂ ਬਾਅਦ, ਐਫਰਟਸ ਤੋਂ ਬਾਅਦ, ਠੀਕ ਹੈ, ਮਿਹਨਤ ਤੋਂ ਬਾਅਦ ਮਤਲਬ ਮੈਂ ਪੜ੍ਹਨਾ ਸਿੱਖ ਲਿਆ। ਆਫਟਰ ਲਰਨਿੰਗ ਦਾ ਅਲਫਾਬੈਟ ਰੈਸੁੰਦਰੀ ਦੇਵੀ ਵਾਜ਼ ਏਬਲ ਟੂ ਰੀਡ ਚੈਤਨਿਆ ਬਾਗਵਤ। ਇਹ ਸਾਰਾ ਕੁਛ ਅਲਫਾਬੈਟ ਸਿੱਖਣ ਤੋਂ ਬਾਅਦ ਰੈਸੁੰਦਰੀ ਦੇਵੀ ਮਤਲਬ ਏਬਲ ਹੋ ਗਈ ਹੈ ਨਾ, ਉਹ ਕਾਬਲ ਹੋ ਗਈ ਕਿ ਉਹ ਚੈਤਨਿਆ ਬਾਗਵਤ ਨੂੰ ਪੜ੍ਹ ਸਕੇ। ਥਰੂ ਹਰ ਓਨ ਰਾਈਟਿੰਗ ਸ਼ੀ ਆਲਸੋ ਗੇਵ ਦਾ ਵਰਲਡ ਐਨ ਓਪਰਚੁਨਿਟੀ ਟੂ ਰੀਡ ਅਬਾਊਟ ਵੂਮੈਨਸ ਲਾਈਫਸ ਇਨ ਦੋਜ਼ ਡੇਜ਼। ਆਪਣੀ ਰਾਈਟਿੰਗ ਦੇ ਵਿੱਚ ਉਹਨੇ ਲੋਕਾਂ ਨੂੰ ਇਹ ਵੀ ਸਿਖਾਇਆ ਕਿ ਔਰਤਾਂ ਦੀ ਜ਼ਿੰਦਗੀਆਂ ਬਾਰੇ ਪੜ੍ਹਨਾ ਤੁਸੀਂ ਸਿੱਖ ਸਕਦੇ ਹੋ, ਔਰਤਾਂ ਵੀ ਲਿਖ ਸਕਦੀਆਂ ਨੇ, ਠੀਕ ਹੈ। ਔਰਤਾਂ ਦੀ ਰਾਈਟਿੰਗ ਦੇ ਵਿੱਚ ਉਹਨੇ ਦੁਨੀਆ ਨੂੰ ਇਹ ਕਰਕੇ ਦਿਖਾਇਆ। ਰੈਸੁੰਦਰੀ ਦੇਵੀ ਰੋਟ ਅਬਾਊਟ ਹਰ ਐਵਰੀਡੇ ਲਾਈਫ ਐਕਸਪੀਰੀਅੰਸ ਇਨ ਡਿਟੇਲਸ। ਉਹਨੇ ਆਪਣੀ ਜ਼ਿੰਦਗੀ ਦੀ ਹਰ ਆਤਮ ਕਥਾ ਲਿਖੀ ਸੀ ਨਾ ਉਹਨੇ, ਤਾਂ ਉਹਨੇ ਆਪਣਾ ਸਾਰਾ ਐਕਸਪੀਰੀਅੰਸ ਆਪਣੀ ਜਿਹੜੀ ਆਤਮ ਕਥਾ ਸੀ ਉਹਦੇ ਵਿੱਚ ਸ਼ੇਅਰ ਕੀਤੀ। ਦੇਅਰ ਵਰ ਡੇਜ਼ ਵੈਨ ਸ਼ੀ ਡਿਡ ਨਾਟ ਹੈਵ ਅ ਮੋਮੈਂਟਸ ਰੈਸਟ, ਨੋ ਟਾਈਮ ਈਵਨ ਟੂ ਸਿਟ ਡਾਊਨ ਐਂਡ ਈਟ। ਕਦੇ ਸਮਾਂ ਹੁੰਦਾ ਸੀ ਉਹਦੇ ਕੋਲ ਕਿ ਉਹਦੇ ਕੋਲ ਇੱਕ ਪਲ ਲਈ ਰੈਸਟ ਕਰਨ ਦਾ ਵੀ ਸਮਾਂ ਨਹੀਂ ਹੁੰਦਾ ਸੀ, ਠੀਕ ਹੈ। ਅਤੇ ਉਹਨੇ ਕੀ ਕਰਨਾ ਸੀ, ਇੱਕ ਟਾਈਮ ਵੀ ਉਹਨੂੰ ਬੈਠਣ ਦਾ ਜਾਂ ਖਾਣ ਪੀਣ ਦਾ ਸਮਾਂ ਤੱਕ ਨਹੀਂ ਮਿਲਦਾ ਸੀ, ਬਟ ਉਹਨੇ ਇੰਨੇ ਜ਼ਿਆਦਾ ਬਿਜ਼ੀ ਸ਼ੈਡਿਊਲ ਦੇ ਵਿੱਚੋਂ, ਠੀਕ ਹੈ, ਸਕੈਜੂਅਲ ਦੇ ਵਿੱਚੋਂ ਉਹਨੇ ਆਪਣਾ ਲਿਖਣਾ ਪੜ੍ਹਨਾ ਸਿੱਖ ਲਿਆ, ਠੀਕ ਹੈ। ਸੋ ਜੇ ਉਹ ਕਰ ਸਕਦੇ ਨੇ ਤਾਂ ਕੋਈ ਵੀ ਕਰ ਸਕਦਾ। ਸਕੂਲਿੰਗ ਐਂਡ ਐਜੂਕੇਸ਼ਨ ਟੂਡੇ, ਇਹ ਆਪਾਂ ਪੜ੍ਹਾਂਗੇ ਨੈਕਸਟ ਵੀਡੀਓ।